ਬੀਤੇ ਦਿਨੀ ਪੰਜਾਬ ਅੰਦਰ ਹੋਈਆਂ ਪੰਚਾਇਤੀ ਚੋਣਾਂ ਵਿੱਚ ਕਿਸ ਕਦਰ ਧਾਂਦਲੀਆਂ ਅਤੇ ਧੱਕੇਸ਼ਾਹੀ ਹੋਈ ਇਸ ਦੇ ਪਰਿਣਾਮ ਸਬੂਤਾਂ ਸਹਿਤ ਸਾਹਮਣੇ ਆਉਣ ਲੱਗ ਪਏ ਨੇ। ਇਹਨਾਂ ਧਾਂਦਲੀਆਂ ਵਿੱਚ ਚੋਣ ਅਮਲੇ ਦੀ ਕਥਿਤ ਮਿਲੀ ਭਗਤ ਨੂੰ ਵੀ ਨਕਾਰਿਆ ਨਹੀਂ ਜਾ ਸਕਦਾ। ਅਜਿਹਾ ਇੱਕ ਮਾਮਲਾ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ ਜੋ ਫਰੀਦਕੋਟ ਜ਼ਿਲ੍ਹੇ ਦੇ ਬਲਾਕ ਜੈਤੋ ਅਧੀਨ ਪੈਂਦੇ ਪਿੰਡ ਮੱਲਾ ਦਾ ਹੈ, ਜਿੱਥੇ ਚੋਣ ਅਮਲੇ ਦੀ ਰਿਜ਼ਲਟ ਤਿਆਰ ਕਰਦੇ ਸਮੇਂ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਕੁੱਲ ਪੋਲ ਹੋਈਆਂ ਵੋਟਾਂ ਦੀ ਗਿਣਤੀ ਕੁਝ ਹੋਰ ਦਿਖਾਈ ਗਈ ਹੈ ਅਤੇ ਬਾਅਦ ਵਿੱਚ ਸਰਕਾਰੀ ਦਸਤਾਵੇਜ਼ਾਂ ਵਿੱਚ ਕੁਝ ਹੋਰ। ਇਹੀ ਨਹੀਂ, ਚੋਣ ਅਮਲੇ ਤੇ ਵੀ ਇਲਜ਼ਾਮ ਲੱਗੇ ਹਨ ਕਿ ਹਾਰਿਆ ਕਰਾਰ ਦਿੱਤੇ ਉਮੀਦਵਾਰ ਤੋਂ ਰਿਜ਼ਲਟ ਪੇਪਰ ਤੇ ਬਿਨਾਂ ਭਰੇ ਹੀ ਦਸਤਖਤ ਕਰਵਾਏ ਗਏ ਸਨ। ਆਖਿਰ ਕੀ ਹੈ ਪੂਰਾ ਮਾਮਲਾ, ਦੇਖਦੇ ਹਾਂ ਸਪੈਸ਼ਲ ਰਿਪੋਰਟ ਦੇ ਵਿੱਚ। ਮਾਮਲਾ ਭਾਵੇਂ ਕਈ ਦਿਨ ਪੁਰਾਣਾ ਹੈ ਪਰ ਸੱਚ ਨੂੰ ਸਾਹਮਣੇ ਆਉਣ ਵਿੱਚ ਕਈ ਵਾਰ ਵਕਤ ਲੱਗ ਜਾਂਦਾ ਹੈ। ਅਜਿਹਾ ਹੀ ਹੋਇਆ ਹੈ ਫਰੀਦਕੋਟ ਜ਼ਿਲ੍ਹੇ ਦੇ ਬਲਾਕ ਜੇਤੋ ਦੇ ਪਿੰਡ ਮੱਲਾ ਵਿੱਚ, ਜਿੱਥੇ ਸੱਤਾਧਾਰੀ ਪਾਰਟੀ ਦੀ ਸਪੋਰਟ ਪ੍ਰਾਪਤ ਦੋ ਮਹਿਲਾ ਉਮੀਦਵਾਰ ਚੋਣ ਮੈਦਾਨ ਵਿੱਚ ਸਨ ਅਤੇ ਦੋਹਾਂ ਦੀ ਮਦਦ ਕਾਂਗਰਸ ਪਾਰਟੀ ਦੇ ਦੋ ਵੱਖ ਵੱਖ ਦਿੱਗਜ ਨੇਤਾ ਕਰ ਰਹੇ ਸਨ। ਰਿਜ਼ਲਟ ਆਉਣ ਸਮੇਂ ਜੋ ਹੋਇਆ ਉਸਨੂੰ ਇੱਕ ਟਾਈਮ ਤਾਂ ਹਾਰਿਆ ਐਲਾਨੇ ਉਮੀਦਵਾਰ ਨੇ ਖਿੜੇ ਮੱਥੇ ਪ੍ਰਵਾਨ ਕਰ ਲਿਆ, ਪਰ ਜਦ ਉਸਨੂੰ ਅਗਲੇ ਦਿਨ ਫਾਈਨਲ ਰਿਜ਼ਲਟ ਦੇ ਸਰਕਾਰੀ ਦਸਤਾਵੇਜ਼ ਮਿਲੇ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਕਿਉਂਕਿ ਜੋ ਰਿਜ਼ਲਟ ਵੋਟਾਂ ਦੀ ਗਿਣਤੀ ਸਮੇਂ ਡਿਊਟੀ ਤੇ ਤੈਨਾਤ ਪ੍ਰੈਜ਼ੀਡਿੰਗ ਅਫਸਰ ਨੇ ਤਿਆਰ ਕੀਤਾ ਸੀ ਉਸ ਵਿੱਚ ਅਤੇ ਜੋ ਸਰਕਾਰੀ ਦਸਤਾਂ ਵਿੱਚ ਵਿਖਾਇਆ ਗਿਆ ਸੀ ਉਸ ਵਿੱਚ ਜ਼ਮੀਨ ਆਸਮਾਨ ਦਾ ਫਰਕ ਸੀ। ਜ਼ਿਕਰਯੋਗ ਹੈ ਕਿ ਜੋ ਗੁਰਦੀਪ ਸਿੰਘ ਵੱਲੋਂ ਤੱਥ ਪੇਸ਼ ਕੀਤੇ ਗਏ ਹਨ, ਜੇਕਰ ਉਹਨਾਂ ਨੂੰ ਮੰਨੀਏ ਤਾਂ ਦਾਲ ਵਿੱਚ ਕੁਝ ਕਾਲਾ ਜ਼ਰੂਰ ਜਾਪਦਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਇਸ ਬਾਰੇ ਕੀ ਫੈਸਲਾ ਲੈਂਦਾ ਹੈ। ਮੈਂ ਗੁਰਦੀਪ ਸਿੰਘ, ਵਾਸੀ ਮੱਲਾ, ਮੇਨ ਮੱਲਾ ਤੋਂ ਮੇਰੇ ਧਰਮ ਪਤਨੀ ਬੀਬੀ ਅਮਨਦੀਪ ਕੌਰ ਸਰਪੰਚੀ ਦੀ ਚੋਣ ਲੜ ਰਹੇ ਸੀ। ਇਹ ਸਰਪੰਚੀ ਚੋਣ ਦੇ ਵਿੱਚ ਪ੍ਰੈਜ਼ੀਡਿੰਗ ਅਫਸਰ ਜੋ ਜਗਤਾਰ ਸਿੰਘ ਨੇ ਆਪਣੇ ਸਟਾਫ ਅਤੇ ਮੇਰੇ ਵਿਰੋਧੀ ਧਿਰ ਨਾਲ ਮਿਲ ਕੇ ਸਾਡੇ ਨਾਲ ਵੋਟਾਂ ਦਾ ਹੇਰਫੇਰ ਕੀਤਾ। ਜੋ ਇਹਨਾਂ ਨੇ ਆਹ ਫਾਈਨਲ ਰਿਜ਼ਲਟ ਬਣਾਇਆ ਸੀ ਪਹਿਲਾਂ, ਆਹ ਰਿਜ਼ਲਟ ਆਹ ਬਣਿਆ, ਇਹਦੇ ਵਿੱਚ ਇਹਨਾਂ ਨੇ 555 ਵੋਟਾਂ ਮੈਨੂੰ ਇੱਥੇ ਲਿਖੀਆਂ ਪਈਆਂ, 591 ਵੋਟਾਂ ਮੇਰੇ ਦੂਸਰੀ ਧਿਰ ਨੂੰ ਪਈਆਂ, ਜਿਨ੍ਹਾਂ ਨੂੰ ਇਹਨਾਂ ਨੇ ਜੇਤੂ ਕਰਾਰ ਦਿੱਤਾ। ਤੀਜੀ ਧਿਰ ਇੱਕ ਲੇਡੀਜ਼ ਹੋਰ ਖੜੀ ਸੀ, ਉਹਨਾਂ ਨੂੰ 41 ਵੋਟਾਂ ਇਹਨਾਂ ਨੇ ਦੱਸੀਆਂ, 25 ਵੋਟਾਂ ਇੱਥੇ ਇਹਨਾਂ ਨੇ ਰੱਦ ਲਿਖੀਆਂ ਜੀ, ਅਤੇ ਉਸ ਤੋਂ ਬਾਅਦ ਆਪਣਾ ਇਹਨਾਂ ਸਾਰਿਆਂ ਨੂੰ ਜੋੜ ਕੇ ਬਣਦੀਆਂ 1212 ਵੋਟਾਂ। ਉਸ ਤੋਂ ਬਾਅਦ ਜਿਹੜਾ ਸਾਡਾ 9 ਨੰਬਰ ਫਾਰਮ ਹੁੰਦਾ, ਇਹ ਤਾਂ ਇਹਨਾਂ ਨੇ ਮੇਰੀ ਪਤਨੀ ਤੋਂ ਪਹਿਲਾਂ ਹੀ ਸੈਨ ਕਰਵਾ ਲਏ ਗਏ ਸੀ ਪ੍ਰੈਸਰਾਈਜ਼ ਕਰਕੇ, ਔਰ ਇਹ ਜਦੋਂ ਇਹ ਸਾਨੂੰ ਬਾਅਦ 'ਚ ਦਿੱਤਾ ਗਿਆ, ਇਹ ਅਸੀਂ ਦੇਖਿਆ ਇੱਥੇ 1229 ਵੋਟਾਂ ਪੋਲ ਹੋਈਆਂ, ਔਰ ਇਹਦੇ ਜਿਹੜਾ ਦੂਸਰਾ ਰਿਜ਼ਲਟ ਇਹਨਾਂ ਨੇ ਬਣਾਇਆ ਸੀ, ਇੱਥੇ ਇਹਨਾਂ ਨੇ 25 ਵੋਟਾਂ ਰੱਦ ਕੀਤੀਆਂ, 25 ਇਹਨਾਂ ਸਾਰਿਆਂ ਨੂੰ ਰੱਦ ਵੋਟਾਂ ਹੀ ਵਿੱਚ ਜੋੜ ਕੇ 1212 ਵੋਟਾਂ ਬਣ ਗਈਆਂ, ਔਰ 1229 ਵੋਟਾਂ ਜਦੋਂ 9 ਨੰਬਰ ਫਾਰਮ ਸਾਨੂੰ ਦਿੱਤਾ, ਇੱਥੇ 1229 ਵੋਟਾਂ ਪੋਲ ਹੋਈਆਂ, ਔਰ ਇੱਥੇ ਇਹਨਾਂ ਨੇ 42 ਵੋਟਾਂ ਮਤਲਬ ਕਿ ਰੱਦ ਦਿਖਾ ਰਹੇ ਆ। 17 ਵੋਟਾਂ ਉਦੋਂ ਜਿਹੜਾ ਆਹ ਮੇਨ ਰਿਜ਼ਲਟ ਬਣਿਆ, ਇੱਥੋਂ 17 ਵੋਟਾਂ ਗਈਆਂ ਤਾਂ ਗਈਆਂ ਕਿੱਧਰ? ਸਾਨੂੰ ਹੁਣ ਇਹ ਸ਼ੱਕ ਹੈ ਇਹਨਾਂ 'ਤੇ, ਇਹਨਾਂ ਨਾਲ ਸਾਡੀ ਵਿਰੋਧੀ ਧਿਰ ਨਾਲ ਮਿਲ ਕੇ ਸਰਦਾਰ ਜਗਤਾਰ ਸਿੰਘ ਜੀ ਨੇ ਜੋ ਪ੍ਰੈਜ਼ੀਡਿੰਗ ਅਫਸਰ ਸੀ, ਇਹਨਾਂ ਨੇ ਉਹਨਾਂ ਨਾਲ ਮਿਲ ਕੇ ਸਾਨੂੰ 70-80 ਵੋਟਾਂ 'ਤੇ ਅਸੀਂ ਜਿੱਤਦੇ ਸੀ, ਸਾਡੀਆਂ ਉਹ ਵੋਟਾਂ ਨਾਲ ਵੀ ਸਾਡਾ ਹੇਰਫੇਰ ਕੀਤਾ ਗਿਆ। ਅਤੇ ਮੈਂ ਸਰਕਾਰ ਤੋਂ ਅਤੇ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਮੇਰੇ ਪਿੰਡ ਦੀਆਂ ਚੋਣਾਂ ਦੁਬਾਰਾ ਕਰਵਾਈਆਂ ਜਾਣ। ਹਾਂ, ਇਹਦੇ ਵਿੱਚ ਅਸੀਂ ਇਲੈਕਸ਼ਨ ਪਟੀਸ਼ਨ ਵੀ ਮੈਂ ਪਾਈ ਹੈ, ਆਪਣਾ ਪਾ ਦਿੱਤੀ ਹੈ ਜੀ, ਅਤੇ ਮਤਲਬ ਕਿ ਮੈਂ ਇਨਸਾਫ ਦੀ ਮੰਗ ਕਰਦਾ ਸਰਕਾਰ ਤੋਂ ਔਰ ਪ੍ਰਸ਼ਾਸਨ ਤੋਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਫਰੀਦਕੋਟ ਤੋਂ ਸੁਖਜਿੰਦਰ ਸਹੋਤਾ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ ਟੀਵੀ NRI।